ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਅੱਜ ਦਾ ਫੁਰਮਾਨ ਇੱਕ ਓ ਅੰਕਾਰ ਸਾਤੇ ਗੁਰ ਪ੍ਰਸਾਦਿ ਨਾਸਰੀ ਮਹੱਲਾ ਪਹਿਲਾ ਘਰੂ ਪਹਿਲਾ ਕਉਪਦੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਰਾਥ ਅਜੂਨੀ ਸਪੰ ਗੁਰ ਪ੍ਰਸਾਦੀ ਜੀਓ ਡਰਾ ਤੂ ਹੈ ਆਪੜਾ ਕੈਸੋ ਕਰੀ ਪੁਕਾਰ ਦੁਖ ਵਿਸਾਰਣੂ ਸੇਵਿਆ ਸਦਾ ಸದಾ ದಹು ಮೇರಾ ನೀತನವಾ ಸದಾ ಸದಾ ದಾ ತಾರು ರಹಾ ಸಾಹೇಬು ಸೇವಿಯ ಅಂತೆ ಚಡಾಯ ಸೋ सोने सोने मेरी कामणी पारे उतारा होए दयाल तेरा नामेतरा साध कुरु भाड़े जाओ रहाऊ सर्वंग साचा एकु है ਦੂਜਾ ਨਹੀਂ ਕੋਈ ਤਾ ਕੀ ਸੇਵਾ ਸੋ ਕਰੇ ਜਾ ਕਉ ਨਦਾਰੇ ਕਰੇ ਤੋ ਦੁਬਾਜੂ ਪਿਆਰੇ ਕੇਵਰਹਾ ਸਾਵੜੀ ਆਈ ਦੇਹ ਜੇ ਤੂੰ ਨਾਮਿ ਇਰੇ ਲਾਗੇ ਰਹਾ ਦੂਜਾ ਨਹੀਂ ਕੋਏ ਜੇਸੂ ਅਗੇ ਪਿਆਰੇ ਜਾਏ ਕਹਾ ਰਹਾਉ ਸੇਵੀ ਸਾਹਿਬ ਆਪਣਾ ਆਵਾਰੂ ਨ ਜਾ ਚੌ ਕੋਏ नानकू ताका दासु है बिंद बिंद चोख चोख होए साहिब तेरे नाम बिटो बिंद बिंद चोख चोख होए नानकू ताका दासु है बिंद ਬਿੰਦ ਚੋਖ ਚੋਖ ਹੋਏ ਸਾਹਿਬ ਤੇਰੇ ਨਾਮ ਬਿੱਟੋ ਬਿੰਦ ਬਿੰਦ ਚੋਖ ਚੋਖ ਹੋਏ ਰਹਾਉ ਅਰਥ ਜਗਤ ਦੁੱਖਾਂ ਦਾ ਸਮੁੰਦਰ ਹੈ ਇਹਨਾਂ ਦੁੱਖਾਂ ਨੂੰ ਵੇਖ ਕੇ ਮੇਰੀ ਜਿੰਦ ਕੰਬਦੀ ਹੈ ਪ੍ਰਮਾਤਮਾ ਤੋਂ ਬਿਨਾ ਹੋਰ ਕੋਈ ਬਚਾਨ ਵਾਲਾ ਦਿਸਦਾ ਨਹੀਂ ਜਿਸ ਦੇ ਪਾਸ ਮੈਂ ਮਨਤਾ ਕਰਾਂ ਸੋ ਹੋਰ ਆਸਰੇ ਛੱਡ ਕੇ ਮੈਂ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਭੂ ਨੂੰ ਹੀ ਸਿਮਰਦਾ ਹਾਂ ਉਹ ਸਦਾ ਹੀ ਬਖਸ਼ਿਸ਼ਾ ਕਰਨ ਵਾਲਾ ਹੈ ਫਿਰ ਉਹ ਮੇਰਾ ਮਾਲਿਕ ਸਦਾ ਹੀ ਬਖਸ਼ਿਸ਼ਾਤਾ ਕਰਦਾ ਰਹਿੰਦਾ ਹੈ ਪਰ ਉਹ ਮੇਰੇ ਨਿਤ ਦੇ ਤਰਲੇ ਸੁਣ ਕੇ ਕਦੇ ਅੱਕਦਾ ਨਹੀਂ ਵਕਸ਼ਸ਼ਾ ਵਿੱਚ ਨਿਤ ਇਉਂ ਹੈ ਜਿਵੇਂ ਪਹਿਲੀ ਵਾਰ ਹੀ ਵਕਸ਼ਸ਼ ਕਰਨ ਲੱਗਾ ਹੈ ਰਹਾਉ हे ਮੇਰੀ ਜਿੰਦੇ ਹਰ ਰੋਜ਼ ਉਸ ਮਾਲਿਕ ਨੂੰ ਯਾਦ ਕਰਨਾ ਚਾਹੀਦਾ ਹੈ ਦੁੱਖਾਂ ਵਿੱਚੋਂ ਆਖਰ ਉਹੀ ਬਚਾਉਂਦਾ ਹੈ हे ਜਿੰਦੇ ਧਿਆਨ ਨਾਲ ਸੁਣ ਉਸ ਮਾਲਕ ਦਾ ਆਸਰਾ ਲਿਆ ਹੀ ਦੁੱਖਾਂ ਦੇ ਸਮੁੰਦਰ ਵਿੱਚੋਂ ਪਾਰ ਲੰਘ ਸਕੀਦਾ ਹੈ। हे दयाल प्रभु मैं तੈਥੋਂ ਸਦਾ ਸਦਕੇ ਜਾਂਦਾ ਹਾਂ। ਮਿਹਰ ਕਰ ਆਪਣਾ ਨਾਮ ਦੇਹ ਤਾਂ ਕਿ ਤੇਰੇ ਨਾਮ ਦੀ ਰਾਹੀ ਮੈਂ ਦੁੱਖਾਂ ਦੇ ਇਸ ਸਮੁੰਦਰ ਵਿੱਚੋਂ ਪਾਰ ਲੰਘ ਸਕਾਂ। ਰਹਾਉ। ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਹੀ ਸਭ ਤਾਈ ਮੌਜੂਦ ਹੈ ਉਸ ਤੋਂ ਬਿਨਾ ਹੋਰ ਕੋਈ ਨਹੀਂ ਜਿਸ ਜੀਵ ਉਤੇ ਉਹ ਮਿਹਰ ਦੀ ਨਿਗਾਹ ਕਰਦਾ ਹੈ ਉਹ ਉਸ ਦਾ ਸਿਮਰਨ ਕਰਦਾ ਹੈ हे ਪਿਆਰੇ ਪ੍ਰਭੂ ਤੇਰੀ ਯਾਦ ਤੋਂ ਬਿਨਾ ਮੈਂ ਵਿਆਕੁਲ ਹੋ ਜਾਂਦਾ ਹਾਂ ਮੈਨੂੰ ਕੋਈ ਉਹ ਵੱਡੀ ਦਾਤ ਦੇ ਜਿਸ ਦਾ ਸਦਕਾ ਮੈਂ ਤੇਰੇ ਨਾਮ ਵਿੱਚ ਜੁੜਿਆ ਰਹਾ ਹੇ ਪਿਆਰੇ ਤੈਥੋਂ ਬਿਨਾ ਹੋਰ ਐਸਾ ਕੋਈ ਨਹੀਂ ਹੈ ਜਿਸ پاس ਜਾ ਕੇ ਮੈਂ ਇਹ ਅਰਜ਼ੋਈ ਕਰ ਸਕਾਂ ਰਹਾਉ ਦੁੱਖਾਂ ਦੇ ਇਸ ਸਾਗਰ ਵਿੱਚੋਂ ਤਰਨ ਲਈ ਮੈਂ ਆਪਣੇ ਮਾਲਿਕ ਪ੍ਰਭੂ ਨੂੰ ਹੀ ਯਾਦ ਕਰਦਾ ਹਾਂ ਕਿਸੇ ਹੋਰ ਪਾਸੋਂ ਮੈਂ ਇਹ ਮੰਗ ਨਹੀਂ ਮੰਗਦਾ ਨਾਨਕ ਆਪਣੇ ਉਸ ਮਾਲਿਕ ਦਾ ਹੀ ਸੇਵਕ ਹੈ ਉਸ ਮਾਲਿਕ ਤੋਂ ਹੀ ਖਿੰਖਿਨ ਸਾਦਕੇ ਹੁੰਦਾ ਹੈ हे ਮੇਰੇ ਮਾਲਿਕ ਮੈਂ ਤੇਰੇ ਨਾਮ ਤੋਂ ਖਿੰਖਿਨ ਕੁਰਬਾਨ ਜਾਂਦਾ ਹਾਂ ਰਹਾਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ